अस्सलाम वालेकुम। MMSS ਰੈਸਿਪੀਜ਼ 'ਚ ਤੁਹਾਡਾ ਬਹੁਤ-ਬਹੁਤ ਵੈਲਕਮ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਮਜ਼ੇਦਾਰ ਚਿਕਨ ਮਨਚੂਰੀਅਨ ਦੀ ਰੈਸਿਪੀ। ਅਗਰ ਤੁਸੀਂ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਨਾ ਕੀਤਾ ਤਾਂ ਚਲੋ ਕੋਈ ਨਾ ਹੁਣ ਕਰ ਲਓ। ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਕਿ ਜਿਹੜਾ ਇਹਦੇ ਲਈ ਆਪਾਂ ਚਿਕਨ ਫਰਾਈ ਕਰਦੇ ਹਾਂ ਉਹ ਕਿੱਦਾਂ ਇੰਨਾ ਟੈਂਡਰ ਜਾਂ ਜੂਸੀ ਜਾਂ ਅਤੇ ਕ੍ਰਿਸਪੀ ਜਿਹਾ ਤਿਆਰ ਹੁੰਦਾ, ਅਤੇ ਫਿਰ ਇਹਦੀ ਜਿਹੜੀ ਆਪਾਂ ਗ੍ਰੇਵੀ ਤਿਆਰ ਕਰਨੀ ਆ ਉਹ ਕਿੱਦਾਂ ਇੰਨੀ ਥਿੱਕ ਜੀ ਅਤੇ ਕਰੀਮੀ ਜੀ ਤਿਆਰ ਹੁੰਦੀ ਆ। ਇਹ ਸਾਰੀਆਂ ਚੀਜ਼ਾਂ ਆਪਾਂ ਅੱਜ ਦੀ ਵੀਡੀਓ 'ਚ ਦੇਖਾਂਗੇ। ਚਲੋ ਆਓ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਆਪਾਂ ਲਵਾਂਗੇ ਇੱਕ ਛੋਟੇ ਸਾਈਜ਼ ਦਾ ਪਿਆਜ਼, ਇਹਨੂੰ ਛਿੱਲ ਕੇ ਅਤੇ ਇਹਨੂੰ ਦਰਮਿਆਨ 'ਚੋਂ ਕੱਟ ਕਰ ਲਾਂਗੇ ਅਤੇ ਫਿਰ ਇਹਦੇ 4 ਪੀਸਿਸ ਬਣਾ ਦਾਂਗੇ। ਫਿਰ ਇਹਦੇ ਜਿੰਨੇ ਵੀ ਸਲਾਈਸਿਸ ਆ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਅਲੱਗ-ਅਲੱਗ ਕਰ ਦਾਂਗੇ, ਬਿਲਕੁਲ ਇੱਦਾਂ। ਫਿਰ ਇਹ ਤੋਂ ਬਾਅਦ 'ਚ ਆਪਾਂ ਲਾਂਗੇ ਇੱਕ ਸ਼ਿਮਲਾ ਮਿਰਚ ਨੂੰ ਤੁਸੀਂ ਜਿਹੜਾ ਨਾ ਆਪਣੀ ਮਰਜ਼ੀ ਦੇ ਮੁਤਾਬਿਕ ਕੱਟ ਕਰ ਸਕਦੇ ਆ, ਜਿੱਦਾਂ ਤੁਹਾਨੂੰ ਸੋਹਣਾ ਲੱਗਦਾ। ਪਰ ਮੈਂ ਇੱਥੇ ਜਿਹੜੇ ਆ ਨਾ ਚੌਰਸ ਪੀਸਿਸ ਬਣਾ ਰਹੀ ਹਾਂ, ਕਿਉਂਕਿ ਮੇਰੇ ਖਿਆਲ ਦੇ ਵਿੱਚ ਜਿਹੜਾ ਨਾ ਚੌਰਸ ਪੀਸਿਸ ਜ਼ਿਆਦਾ ਸੋਹਣੇ ਲੱਗਣਗੇ। ਤੁਹਾਨੂੰ ਕਿੱਦਾਂ ਸੋਹਣੇ ਲੱਗਦੇ ਆ ਮੈਨੂੰ ਦੱਸਿਓ ਤਾਂ। ਫਿਰ ਆਪਾਂ ਲਾਂਗੇ ਇੱਕ ਗਾਜਰ। ਮੈਂ ਜ਼ਰਾ ਇਹਦੇ ਨਾਲ ਵੀ ਜਿਹੜੀ ਆ ਨਾ ਥੋੜ੍ਹੀ ਜਿਹੀ ਆਪਣੀ ਕਲਾਕਾਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਇਹਦਾ ਫੁੱਲ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਮੇਰੇ ਕੋਲ ਫੁੱਲ ਐਡਾ ਵਧੀਆ ਬਣਿਆ ਨਹੀਂ। ਤੁਸੀਂ ਬਣਾ ਕੇ ਦੇਖਿਓ ਤਾਂ ਤੁਹਾਡੇ ਕੋਲ ਕਿੱਦਾਂ ਦਾ ਬਣਿਆ। ਦੇਖੋ ਇੱਦਾਂ ਕਰਕੇ ਮੈਂ ਸਾਰੇ ਸਾਈਡਾਂ ਤੋਂ ਗਾਜਰ ਨੂੰ ਥੋੜ੍ਹਾ ਕੱਟ ਕਰਕੇ ਅਤੇ ਉਹਦੇ 'ਚੋਂ ਕੱਢਤਾ ਆ ਮੇਰਾ ਇੱਕ ਬਿੰਗਾ ਚਿੱਬਾ ਜਿਹਾ ਫੁੱਲ ਬਣ ਗਿਆ। ਲੇਕਿਨ ਚਲੋ ਕੋਈ ਨਾ, ਬਣ ਤਾਂ ਗਿਆ ਨਾ, ਗਾਜਰ ਹੀ ਪਾਉਣੇ ਸੀ। ਤੁਸੀਂ ਸਿੰਪਲ ਵੀ ਕੱਟ ਕੇ ਪਾ ਸਕਦੇ ਆ ਅਤੇ ਇੱਦਾਂ ਵੀ ਪਾ ਸਕਦੇ ਆ। ਹੁਣ ਆਪਾਂ ਲਾਂਗੇ ਚਿਕਨ, ਅਤੇ ਚਿਕਨ ਨੂੰ ਇੱਦਾਂ ਦੇ ਛੋਟੇ ਪੀਸਿਸ 'ਚ ਕੱਟ ਕਰ ਲਾਂਗੇ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ 1 ਚਮਚ ਸਿਰਕਾ, 1 ਚਮਚ ਸੋਇਆ ਸੌਸ ਅਤੇ 1 ਚਮਚ ਹੀ ਚਿੱਲੀ ਸੌਸ। 1 ਚਮਚ ਆਪਾਂ ਲਸਣ ਅਦਰਕ ਦਾ ਪੇਸਟ ਪਾ ਦਾਂਗੇ, ਅਤੇ ਇਹਦੇ 'ਚ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਅਤੇ ਅੱਧਾ ਚਮਚ ਹੀ ਨਮਕ। ਅਤੇ ਫਿਰ ਆਪਾਂ ਪਾ ਦਾਂਗੇ ਇੱਕ ਅੰਡਾ ਤੋੜ ਕੇ। ਅੰਡਾ ਜਿਹੜਾ ਇਹਦੀ ਬਾਈਂਡਿੰਗ ਦਾ ਕੰਮ ਕਰੂਗਾ, ਨਾਲੇ ਇਹਨੂੰ ਜ਼ਿਆਦਾ ਹੋਰ ਮਜ਼ੇ ਦਾ ਬਣਾ ਦੂਗਾ। 1 ਚਮਚ ਇਹ 'ਚ ਪਾਵਾਂਗੇ ਮੈਦਾ ਅਤੇ 1 ਚਮਚ ਹੀ ਕੋਰਨਫਲੋਰ। ਇੱਥੇ ਮੈਂ ਕੋਰਨਫਲੋਰ ਇਸ ਲਈ ਯੂਜ਼ ਕਰ ਰਹੀ ਹਾਂ ਕਿਉਂਕਿ ਕੋਰਨਫਲੋਰ ਜਿਹੜਾ ਨਾ ਇਹਦੇ ਉੱਪਰ ਜਿਹੜਾ ਕ੍ਰਿਸਪੀ ਜਿਹਾ ਜਿਹੜਾ ਟੈਕਸਚਰ ਆਊਗਾ ਨਾ ਉਹ ਦਊਗਾ। ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਅਤੇ ਲਓ ਜੀ, ਆਪਣੀਆਂ ਬੋਟੀਆਂ ਹੁਣ ਫਰਾਈ ਹੋਣ ਲਈ ਹੋ ਗਈਆਂ ਤਿਆਰ। ਹੁਣ ਆਪਾਂ ਇਹਨਾਂ ਬੋਟੀਆਂ ਨੂੰ ਇੱਕ ਕਰਕੇ ਪਾਵਾਂਗੇ ਫਰਾਈ ਪੈਨ ਦੇ ਵਿੱਚ ਅਤੇ ਫਰਾਈ ਕਰ ਲਾਂਗੇ। ਲੇਕਿਨ ਇੱਕ ਗੱਲ ਯਾਦ ਰੱਖੋ ਕਿ ਜਿਹੜਾ ਤੁਹਾਡਾ ਅੱਗ ਦਾ ਫਲੇਮ ਆ ਨਾ ਉਹ ਮੀਡੀਅਮ ਹੋਣਾ ਚਾਹੀਦਾ, ਤਾਂ ਕਿ ਇਹ ਜਿਹੜੀਆਂ ਬੋਟੀਆਂ ਇਹ ਸੜਨ ਨਾ। ਕਿਉਂਕਿ ਅਗਰ ਤੁਸੀਂ ਤੇਜ਼ ਅੱਗ 'ਤੇ ਇਹਨੂੰ ਪਕਾਓਗੇ ਅਤੇ ਤੁਹਾਡੀਆਂ ਬੋਟੀਆਂ ਜਿਹੜੀਆਂ ਉੱਪਰੋਂ ਸੜ ਜਾਣਗੀਆਂ ਅਤੇ ਵਿੱਚੋਂ ਜਿਹੜੀਆਂ ਕੱਚੀਆਂ ਰਹਿ ਜਾਣਗੀਆਂ। ਇਸ ਲਈ ਇਹਨੂੰ ਜਿਹੜਾ ਨਾ ਸਲੋ ਅੱਗ 'ਤੇ ਹੀ ਥੋੜ੍ਹਾ ਪਕਾਉਣਾ ਆ। ਜਿਸ ਲਈ ਇੱਦਾਂ ਦੀਆਂ ਗੋਲਡਨ ਬਰਾਊਨ ਹੋ ਜਾਣ ਅਤੇ ਇਹਨਾਂ ਨੂੰ ਬਾਹਰ ਕੱਢ ਲਓ। ਦੇਖੋ ਕਿੰਨੀਆਂ ਮਜ਼ੇ ਦੀਆਂ ਜੂਸੀ ਜੀਆਂ, ਟੈਂਡਰ ਜੀਆਂ ਅਤੇ ਕ੍ਰਿਸਪੀ ਜੀਆਂ ਬੋਟੀਆਂ ਬਣ ਕੇ ਤਿਆਰ ਹੋ ਗਈਆਂ। ਮੇਰਾ ਤਾਂ ਦਿਲ ਕਰ ਰਿਹਾ ਉੱਦਾਂ ਹੀ ਖਾ ਲਾਂ, ਪਰ ਨਾ ਘਰ ਵਾਲਿਆਂ ਨੇ ਕਹਿਣਾ ਅਸੀਂ ਤੈਨੂੰ ਚਿਕਨ ਮਨਚੂਰੀਅਨ ਬਣਾਉਣ ਭੇਜਿਆ, ਇਹਦੇ 'ਚ ਚਿਕਨ ਤਾਂ ਹੈ ਨਹੀਂ ਅਤੇ ਮਨਚੂਰੀਅਨ ਸਾਨੂੰ ਲਿਆ ਤਾ। ਆਪਾਂ ਇੱਦਾਂ ਕਰਦੇ ਇਹਨੂੰ ਹੀ ਬਣਾ ਲੈਂਦੇ ਹਾਂ। ਸਾਰਿਆਂ ਤੋਂ ਪਹਿਲਾਂ 1 ਚਮਚ ਆਪਾਂ ਲਸਣ ਅਦਰਕ ਦਾ ਪੇਸਟ ਲਾਂਗੇ, ਉਹਨੂੰ ਆਪਾਂ ਜ਼ਰਾ ਥੋੜ੍ਹੀ ਜਿਹੀ ਭੁੰਨੀ ਲਾ ਲਾਂਗੇ। ਫਿਰ ਉਹਦੇ 'ਚ ਜਿਹੜਾ ਕੱਟਿਆ ਹੋਇਆ ਪਿਆਜ਼ ਆ ਉਹ ਐਡ ਕਰ ਦਾਂਗੇ, ਇਹਨੂੰ ਵੀ ਥੋੜ੍ਹਾ ਜਿਹਾ ਫਰਾਈ ਹੋਣ ਦਾਂਗੇ। ਫਿਰ ਮੈਂ ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਪਾਣੀ, ਤਾਂ ਕਿ ਲਸਣ ਜਿਹੜਾ ਉਹ ਜਲੇ ਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰਾਂ, ਜਿਨ੍ਹਾਂ ਦੇ ਫੁੱਲ ਬਣਾਏ ਸੀ। ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਫਰਾਈ ਕਰ ਲਾਂਗੇ ਅਤੇ ਨਾਲ ਹੀ ਪਾ ਦਾਂਗੇ ਆਪਾਂ ਸ਼ਿਮਲਾ ਮਿਰਚ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ 1 ਚਮਚ ਸਿਰਕੇ ਦਾ, 2 ਚਮਚ ਇਹਦੇ ਵਿੱਚ ਆਪਾਂ ਪਾਵਾਂਗੇ ਸੋਇਆ ਸੌਸ ਅਤੇ 1 ਚਮਚ ਚਿੱਲੀ ਸੌਸ ਦਾ। ਅੱਧਾ ਚਮਚ ਪਾ ਦਾਂਗੇ ਨਮਕ ਅਤੇ ਅੱਧਾ ਚਮਚ ਹੀ ਕਾਲੀ ਮਿਰਚ ਐਡ ਕਰ ਦਾਂਗੇ। ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾ ਲਾਂਗੇ ਤਾਂ ਕਿ ਆਪਣੀਆਂ ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਗਲ ਜਾਣ। ਫਿਰ ਇਹਦੇ 'ਚ ਪਾਵਾਂਗੇ ਅੱਧੀ ਪਿਆਲੀ ਕੈਚਅਪ ਦੀ, ਇਹਨੂੰ ਵੀ ਥੋੜ੍ਹਾ ਜਿਹਾ ਪਕਾ ਲਾਂਗੇ। ਫਿਰ ਇਹ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਜਿਹੜਾ ਚਿਕਨ ਫਰਾਈ ਕੀਤਾ ਹੋਇਆ ਸੀਗਾ ਉਹ ਐਡ ਕਰ ਦਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨਾਂਗੇ ਤਾਂ ਕਿ ਜਿਹੜਾ ਆਪਾਂ ਮਸਾਲਾ ਬਣਾਇਆ ਨਾ ਇਹ ਬੋਟੀਆਂ ਦੇ ਅੰਦਰ ਤੱਕ ਰਚ ਜਾਵੇ। ਫਿਰ ਇਹਦਾ ਟੇਸਟ ਜਿਹੜਾ ਉਹ ਇਨਹੈਂਸ ਕਰਨ ਲਈ ਇਹਦੇ ਵਿੱਚ ਮੈਂ ਪਾ ਰਹੀ ਹਾਂ ਇੱਥੇ ਚਿਕਨ ਸੂਪ। ਮੇਰੇ ਕੋਲ ਸੂਪ ਅਵੇਲੇਬਲ ਸੀ, ਮੈਂ ਉਹ ਪਾ ਲਿਆ। ਤੁਸੀਂ ਇਹਦੇ ਵਿੱਚ ਚਿਕਨ ਕਿਊਬ ਵੀ ਪਾ ਸਕਦੇ ਆ, ਜਾਂ ਫਿਰ ਅਗਰ ਚਿਕਨ ਪਾਊਡਰ ਪਾਉਣਾ ਚਾਹੋ ਉਹ ਵੀ ਪਾ ਸਕਦੇ ਆ। ਅਤੇ ਅਗਰ ਤੁਸੀਂ ਇਹਨੂੰ ਬਿਲਕੁਲ ਸਕਿਪ ਕਰਨਾ ਚਾਹੁੰਦੇ ਆ ਤਾਂ ਵੀ ਸਕਿਪ ਕਰ ਸਕਦੇ ਆ। ਇਹਦੀ ਜਗ੍ਹਾ 'ਤੇ ਬਸ ਥੋੜ੍ਹਾ ਜਿਹਾ ਪਾਣੀ ਐਡ ਕਰ ਦਿਓ।
ਫਿਰ ਇਹ ਥੋੜ੍ਹਾ ਜਿਹਾ ਪਤਲਾ ਪਤਲਾ ਹੋ ਗਿਆ, ਇਹਨੂੰ ਥੋੜ੍ਹਾ ਜਿਹਾ ਥਿੱਕ ਅਤੇ ਕਰੀਮੀ ਜਿਹਾ ਬਣਾਉਣ ਲਈ ਮੈਂ ਇੱਕ ਬਾਊਲ 'ਚ ਲਿਆ ਪਾਣੀ, ਉਹਦੇ ਵਿੱਚ 1 ਚਮਚ ਕੋਰਨਫਲੋਰ ਜਿਹੜਾ ਉਹ ਮਿਕਸ ਕਰਤਾ। ਹੁਣ ਉਹ ਮਿਕਸਚਰ ਜਿਹੜਾ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹ ਕੋਰਨਫਲੋਰ ਇਹਦੇ 'ਚ ਐਡ ਕਰਨ ਦਾ ਮਕਸਦ ਇਹ ਆ ਕਿ ਇਹਦੇ ਨਾਲ ਜਿਹੜਾ ਨਾ ਇਹਦੀ ਗਰੇਵੀ ਥੋੜ੍ਹੀ ਥਿੱਕ ਅਤੇ ਕਰੀਮੀ ਜਿਹੀ ਹੋ ਜਾਊਗੀ। ਦੇਖੋ ਬਿਲਕੁਲ ਇੱਦਾਂ ਦੀ। ਲਓ ਜੀ, ਆਪਣਾ ਬਣ ਗਿਆ ਚਿਕਨ ਮਨਚੂਰੀਅਨ। ਹੁਣ ਆਪਾਂ ਜਿਹੜਾ ਨਾ ਸਾਰਿਆਂ ਤੋਂ ਐਂਡ ਦੇ ਵਿੱਚ ਇਹਦੇ 'ਚ ਪਾਵਾਂਗੇ ਬੰਦ ਗੋਭੀ, ਕਿਉਂਕਿ ਅਗਰ ਮੈਂ ਬੰਦ ਗੋਭੀ ਪਹਿਲਾਂ ਹੀ ਪਾ ਦਿੰਦੀ ਨਾ ਉਹ ਇੰਨੀ ਗਲ ਜਾਂਦੀ ਹੈ ਕਿ ਉਹ ਲੀਚੜ ਜਿਹੀ ਹੋ ਜਾਂਦੀ ਆ। ਇਸ ਲਈ ਮੈਂ ਜਿਹੜਾ ਨਾ ਹਮੇਸ਼ਾ ਇਹਨੂੰ ਲਾਸਟ 'ਤੇ ਹੀ ਪਾਉਂਦੀ ਹੁੰਦੀ ਹਾਂ। ਅਤੇ ਥੋੜ੍ਹਾ ਜਿਹਾ ਪਕਾ ਕੇ ਅਤੇ ਬਸ ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਲਓ ਜੀ, ਕਿੰਨਾ ਮਜ਼ੇਦਾਰ ਕਰੀਮੀ ਜਿਹਾ ਅਤੇ ਥਿੱਕ ਜਿਹਾ ਆਪਣਾ ਚਿਕਨ ਮਨਚੂਰੀਅਨ ਹੋ ਗਿਆ ਤਿਆਰ। ਉੱਤੋਂ ਦੀ ਮੈਂ ਪਾਇਆ ਥੋੜ੍ਹੇ ਜਿਹੇ ਵਾਈਟ ਵਾਲੇ ਤੇਲ ਅਤੇ ਧਨੀਆ, ਅਤੇ ਇਹਦੀ ਲੁੱਕ ਹੋ ਗਈ ਹੋਰ ਵੀ ਜ਼ਿਆਦਾ ਖੂਬਸੂਰਤ। ਨਾਲ ਮੈਂ ਰੱਖਿਆ ਫਰਾਈਡ ਰਾਈਸ, ਕਿਉਂਕਿ ਚਿਕਨ ਮਨਚੂਰੀਅਨ ਜਿਹੜਾ ਉਹ ਫਰਾਈਡ ਰਾਈਸ ਨਾਲ ਹੀ ਚੰਗਾ ਲੱਗਦਾ। ਹੁਣ ਆਪਣੀ ਵਾਰੀ ਆ ਇਹਨੂੰ ਟੇਸਟ ਕਰਨ ਦੀ। ਚਲੋ ਜੀ, ਇੱਥੋਂ ਲੈਂਦੇ ਹਾਂ 1 ਚਮਚ ਮਨਚੂਰੀਅਨ ਦਾ, ਅਤੇ ਇਹਨੂੰ ਆਪਾਂ ਪਾਉਂਦੇ ਹਾਂ ਫਰਾਈਡ ਰਾਈਸ 'ਤੇ, ਅਤੇ ਇੱਕ ਬਾਈਟ ਬਣਾ ਕੇ ਖਾ ਕੇ ਦੇਖਦੇ ਹਾਂ। ਲਓ ਜੀ, ਬਹੁਤ ਹੀ ਮਜ਼ੇ ਦਾ ਅਤੇ ਬਹੁਤ ਹੀ ਇੱਕ ਯੂਨੀਕ ਜਿਹਾ ਇਹਦਾ ਫਲੇਵਰ ਆ। ਤੁਸੀਂ ਵੀ ਬਣਾਓ ਅਤੇ ਖਾ ਕੇ ਦੇਖੋ, ਅਤੇ ਨਾਲੇ ਮੈਨੂੰ ਕਮੈਂਟ ਕਰੋ ਤੁਹਾਡਾ ਕਿੱਦਾਂ ਦਾ ਬਣਿਆ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਇਹਨੂੰ ਲਾਈਕ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਅੱਲਾ ਹਾਫਿਜ਼।